चार पदार्थ जेको मांगै साध जना की सेवा लागै। जेको अपना दुख मिटावै हर हर नाम ਹਿਰਦੇ ਸਦ ਗਾਵੈ। ਇੱਥੇ ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਜੇ ਕਿਸੇ ਨੂੰ ਚਾਰ ਪਦਾਰਥ ਚਾਹੀਦੇ ਹੋਣ, ਭਾਵ ਚਾਰ ਪਦਾਰਥਾਂ ਦੀ ਜ਼ਰੂਰਤ ਹੋਵੇ, ਤਾਂ ਉਸ ਨੂੰ ਕੀ ਕਰਨਾ ਚਾਹੀਦਾ ਹੈ। ਅਗਲੀ ਪੰਕਤੀ ਵਿੱਚ ਦੱਸਦੇ ਹਨ ਕਿ ਸਾਧ ਜਨਾਂ ਕੀ ਸੇਵਾ ਲਾਗੇ, ਭਾਵ ਕਿ ਜਿਹੜਾ ਕੰਮ ਸਾਧ ਜਨਾਂ ਨੇ ਕਰਕੇ ਜਿਸ ਕੰਮ ਦੇ ਦੁਆਰਾ ਇਹ ਚਾਰ ਪਦਾਰਥ ਪ੍ਰਾਪਤ ਕੀਤੇ ਹਨ, ਉਸ ਸੇਵਾ ਨੂੰ ਸਾਨੂੰ ਵੀ ਕਰਨ ਦੀ ਜ਼ਰੂਰਤ ਹੈ। ਕਿਉਂਕਿ ਜੇਕਰ ਕਿਸੇ ਨੇ ਡਾਕਟਰ ਜਾਂ ਇੰਜੀਨੀਅਰ ਬਣਨਾ ਹੋਵੇ ਤਾਂ ਉਸ ਨੂੰ ਡਾਕਟਰ ਜਾਂ ਇੰਜੀਨੀਅਰ ਦੀ ਸੇਵਾ ਕਰਨ ਦੀ ਜ਼ਰੂਰਤ ਨਹੀਂ ਹੈ। ਉਸ ਨੂੰ ਜੋ ਉਹਨਾਂ ਨੇ ਪੜ੍ਹਿਆ ਹੈ, ਜਿਸ ਥਿਊਰੀ ਨੂੰ, ਜਿਸ ਗਿਆਨ ਨੂੰ, ਉਸ ਗਿਆਨ ਨੂੰ ਲੈਣ ਦੀ ਜ਼ਰੂਰਤ। ਇਸੇ ਤਰ੍ਹਾਂ ਸਾਨੂੰ ਵੀ ਜਿਹੜੇ ਸਾਧ ਜਨ ਹਨ, ਭਾਵ ਜਿਨ੍ਹਾਂ ਨੇ ਸੱਚ ਦਾ ਗਿਆਨ ਹੋ ਗਿਆ ਹੈ, ਜਿਹੜੀ ਸੇਵਾ ਵਿੱਚ ਕਰਕੇ ਉਹਨਾਂ ਨੂੰ ਮਿਲਿਆ ਹੈ, ਸਾਨੂੰ ਵੀ ਉਸ ਹੀ ਸੇਵਾ ਵਿੱਚ ਲੱਗਣਾ ਚਾਹੀਦਾ ਹੈ। ਚਾਰ ਪਦਾਰਥ, ਇੱਥੇ ਚਾਰ ਪਦਾਰਥ ਜਿਹੜੇ ਹੈਗੇ ਆ ਗੁਰਬਾਣੀ ਵਿੱਚ, ਜਿਵੇਂ ਪਹਿਲਾ ਪਦਾਰਥ ਹੈ ਗੁਰ ਗਿਆਨ ਪਦਾਰਥ, ਨਾਮ ਹੈ। ਪਹਿਲਾ ਗਿਆਨ ਪਦਾਰਥ ਹੈ, ਦੂਸਰਾ ਮੁਕਤ ਪਦਾਰਥ ਹੈ, ਤੀਸਰਾ ਪਦਾਰਥ ਜਿਹੜਾ ਹੈ ਉਹ ਜਨਮ ਪਦਾਰਥ ਹੈ, ਅਤੇ ਚੌਥਾ ਜਿਹੜਾ ਪਦਾਰਥ ਹੈ ਉਹ ਨਾਮ ਪਦਾਰਥ ਹੈ। ਗਿਆਨ ਪਦਾਰਥ, ਜਿਵੇਂ ਕਿ ਗੁਰਬਾਣੀ ਵਿੱਚ ਗੁਰਬਚਨ ਆਉਂਦਾ ਹੈ ਕਿ ਗੁਰ ਗਿਆਨ ਪਦਾਰਥ ਨਾਮ ਹੈ। ਗੁਰਬਾਣੀ ਦਾ ਜਿਹੜਾ ਉਪਦੇਸ਼ ਹੈ, ਜਦੋਂ ਆਪਾਂ ਉਹਨੂੰ ਸੁਣ ਕੇ ਮੰਨਦੇ ਹਾਂ ਅਤੇ ਉਹਦੇ ਨਾਲ ਕੀ ਹੁੰਦਾ ਕਿ ਸਾਨੂੰ ਜਿਹੜਾ ਇਸ ਚੀਜ਼ ਦਾ ਗਿਆਨ ਹੁੰਦਾ ਕਿ ਅਗਿਆਨਤਾ ਜਿਹੜੀ ਹੈ ਜਾਂ ਭਰਮ ਹੈ, ਇਹਦੇ ਕਰਕੇ ਆਪਾਂ ਇੱਥੇ ਇਸ ਮਾਇਆ ਦੇ ਜਾਲ ਵਿੱਚ ਫਸੇ ਹਾਂ। ਅਤੇ ਜਿਵੇਂ ਜਿਵੇਂ ਆਪਾਂ ਇਸ ਗਿਆਨ ਨੂੰ, ਉਪਦੇਸ਼ ਨੂੰ ਸੁਣ ਕੇ ਮੰਨ ਲੈਂਦੇ ਹਾਂ ਅਤੇ ਆਪਣੇ ਲਈ ਜੀਵਨ ਵਿੱਚ ਲਾਗੂ ਕਰਨ ਲੱਗ ਜਾਂਦੇ ਹਾਂ, ਤਾਂ ਆਪਾਂ ਨੂੰ ਉਸ ਅਗਿਆਨਤਾ ਤੋਂ, ਉਸ ਮੰਨੀਆਂ ਹੋਈਆਂ ਗਲਤ ਚੀਜ਼ਾਂ ਜਿਹੜੀਆਂ ਕਿ ਜਿਵੇਂ ਕਿ ਜਬ ਜਾਣੇ ਮੈਂ ਕਿਛ ਕਰਤਾ ਤਬ ਲਗ ਗਰਭ ਜੂਨ ਹੋਏ ਫਿਰਤਾ, ਅਤੇ ਜਿਵੇਂ ਜਾਂ ਪਾਪ ਪੁੰਨ ਵਿਚਾਰਦੇ ਸਭ ਧਰਮ ਰਾਇ ਕੇ ਜਾਈ। ਪਾਪ ਪੁੰਨ ਹੁੰਦਾ ਨਹੀਂ ਹੈਗਾ, ਪਰ ਆਪਾਂ ਮੰਨਿਆ ਹੋਇਆ ਹੈਗਾ। ਇਹ ਜਦੋਂ ਆਪਾਂ ਗੁਰਬਾਣੀ ਦਾ ਗਿਆਨ ਲੈਂਦੇ ਹਾਂ, ਜੇ ਇਸ ਨੂੰ, ਇਸ 'ਤੇ ਵਿਸ਼ਵਾਸ ਕਰ ਲਈਏ, ਜਿਵੇਂ ਗੁਰਵਚਨ ਹੈ, ਜਾ ਕੇ ਮਨ ਵਿਸ਼ਵਾਸ ਪ੍ਰਭਾਇਆ ਤਤ ਗਿਆਨ ਤੇ ਮਨ ਪ੍ਰਗਟਾਇਆ। ਜਿਸ ਦੇ ਅੰਦਰ ਇਹ ਵਿਸ਼ਵਾਸ ਪੈਦਾ ਹੋ ਜਾਂਦਾ ਹੈਗਾ ਕਿ ਗੁਰਬਾਣੀ ਸੱਚੀ ਬਾਣੀ ਹੈ, ਤਾਂ ਉਸ ਨੂੰ ਇਸ 'ਤੇ ਜਿਵੇਂ ਜਿਵੇਂ ਜਿੰਨਾ ਵਿਸ਼ਵਾਸ ਵੱਧਦਾ ਹੈ, ਉਵੇਂ ਉਵੇਂ ਇਹਨਾਂ ਜਿਹੜੀਆਂ ਗਲਤ ਚੀਜ਼ਾਂ ਆਪਾਂ ਮੰਨੀਆਂ ਹੋਈਆਂ ਆਉਂਦੀਆਂ ਹਨ, ਇਹਨਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਗਿਆਨ ਪਦਾਰਥ ਦੇ ਨਾਲ ਹੀ ਮੁਕਤੀ ਪਦਾਰਥ ਮਿਲ ਜਾਂਦਾ, ਜਿਵੇਂ ਦੋ ਪਦਾਰਥ ਮਿਲ ਜਾਂਦੇ ਹਨ। ਪਰ ਇੱਥੇ ਅਜੇ ਵੀ ਜਿਹੜਾ ਹੰਕਾਰ ਘਟਿਆ ਹੈ, ਪੂਰੀ ਤਰ੍ਹਾਂ ਖਤਮ ਨਹੀਂ ਹੋਇਆ। ਅਤੇ ਜੇ ਇਸ ਨੂੰ ਚੈੱਕ ਕਰਨਾ ਹੋਵੇ ਤਾਂ ਆਪਾਂ, ਗੁਰਬਾਣੀ ਦਾ ਵਚਨ ਹੈ, ਚਿੰਤਾ ਜਾਏ ਮਿਟੇ ਹੰਕਾਰ। ਜੇ ਆਪਣੇ ਅੰਦਰ ਚਿੰਤਾ ਹੈ ਤਾਂ ਇਹਦਾ ਮਤਲਬ ਹੰਕਾਰ ਹੈ, ਪਰ ਜੇ ਚਿੰਤਾ ਘਟ ਗਈ ਹੈ ਤਾਂ ਇਹਦਾ ਮਤਲਬ ਹੈਗਾ ਹੰਕਾਰ ਦਾ ਪਾਰਾ ਥੱਲੇ ਹੋ ਰਿਹਾ ਹੈ, ਜਿਹੜਾ ਗੁਰਬਾਣੀ ਦਾ ਉਪਦੇਸ਼ ਉਹ ਕੰਮ ਕਰ ਰਿਹਾ ਹੈ। ਮੁਕਤ ਪਦਾਰਥ ਬਾਰੇ ਗੁਰਬਾਣੀ ਵਿੱਚ ਗੁਰਵਾਕ ਹੈ, ਲਾਗੀ ਭੂਖ ਮਾਇਆ ਮਗ ਜੋਹੇ ਮੁਕਤ ਪਦਾਰਥ ਮੋਹ ਖਰੇ, ਭਾਵ ਮਾਇਆ ਦੀਆਂ ਇੱਛਾਵਾਂ ਦੇ ਹੋਣ ਕਰਕੇ ਇਸ ਦਾ ਜਿਹੜਾ ਮੁਕਤ ਪਦਾਰਥ ਜਿਹੜਾ ਇਹਨੂੰ ਚਾਹੀਦਾ ਹੈਗਾ, ਉਹ ਇਸ ਕੋਲੋਂ ਖੁੱਸ ਜਾਂਦਾ ਹੈ। ਅਤੇ ਜੇ ਇਸ ਨੇ ਮੁਕਤੀ ਲੈਣੀ ਹੋਵੇ ਤਾਂ ਇਸ ਨੂੰ, ਜਿਵੇਂ ਗੁਰਬਾਣੀ ਦਾ ਵਾਕ ਹੈ, ਗਿਆਨ ਅੰਜਨ ਗੁਰਦੀਆ ਅਗਿਆਨ ਅੰਧੇਰ ਵਿਨਾਸ਼। ਅਤੇ ਜੇ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਲਵੇ ਤਾਂ ਇਸ ਦੀ ਜਿਹੜੀ ਅਗਿਆਨਤਾ ਘੱਟ ਸਕਦੀ ਹੈ, ਤਾਂ ਜਿਹੜਾ ਖੁੱਸਿਆ ਹੋਇਆ ਪਦਾਰਥ ਮੁਕਤੀ ਪਦਾਰਥ ਹੈਗਾ ਉਹ ਇਸ ਨੂੰ ਮਿਲ ਸਕਦਾ ਹੈ। ਹੁਣ ਅੱਗੇ ਜਨਮ ਪਦਾਰਥ ਅਤੇ ਨਾਮ ਪਦਾਰਥ ਦੋਵੇਂ ਇਕੱਠੇ ਹੀ ਮਿਲਦੇ ਹਨ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਸਤਿਗੁਰ ਕੈ ਜਨਮੈ ਗਬਨ ਮਟਾਇਆ, ਭਾਵ ਜਦੋਂ ਅੰਦਰ ਸੱਚ ਦੇ ਗਿਆਨ ਦਾ ਜਨਮ ਹੁੰਦਾ, ਭਾਵ ਸੱਚ ਦਾ ਗਿਆਨ ਅੰਦਰੋਂ ਪੈਦਾ ਹੁੰਦਾ ਹੈ, ਤਾਂ ਇਸ ਦੇ ਨਾਲ ਜਿਹੜਾ ਆਵਾਗਮਨ ਹੈਗਾ, ਸਰੀਰ ਦਾ ਖਾਲ ਹੁੰਦਾ, ਸਮੇਂ ਵਿੱਚ ਹੁੰਦਾ, ਜਿਹੜੀ ਆਤਮਾ ਹੁੰਦੀ ਉਹਨੂੰ ਆਵਾਗਮਨ ਹੁੰਦਾ। ਇਸ ਤਰ੍ਹਾਂ ਆਤਮਾ ਦਾ ਆਵਾਗਮਨ ਉਹਨਾਂ ਦੇ ਚੱਲਦਾ ਰਹਿੰਦਾ ਹੈ ਜਿੰਨਾ ਚਿਰ ਇਸ ਨੂੰ ਸੱਚ ਦਾ ਗਿਆਨ ਨਹੀਂ ਹੈ, ਭਾਵ ਗਿਆਨ ਅੰਦਰੋਂ ਪੈਦਾ ਹੋਣ ਲੱਗ ਜਾਂਦਾ ਹੈ। ਜਨਮ ਪਦਾਰਥ ਦਾ ਕੋਈ ਮਤਲਬ ਸੰਸਾਰੀ ਜਨਮ ਨਹੀਂ ਹੈ, ਜਿਵੇਂ ਭਰਮ ਦਾ ਪਰਦਾ ਹੀ ਇੱਕ ਇਹਦਾ ਹਿੱਸਾ ਲੈਂਦਾ ਹੈ। ਕਿਉਂਕਿ ਪਹਿਲਾਂ ਇਹ, ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਐਸੇ ਗ੍ਰਹਿ ਹਮ ਬਹੁਤ ਵਸਾਏ ਜਬ ਹਮ ਰਾਮ ਗਰਭ ਹੋਏ ਆਏ। ਰਾਮ ਗਰਭ ਦੇ ਵਿੱਚ ਇਹ ਜਿਹੜੀ ਆਤਮਾ ਹੈ
ਜਨਮ ਲੈਂਦੀ ਰਹਿੰਦੀ ਹੈ। ਦੁਆਪਰ ਤ੍ਰੇਤੇ ਮਾਨਸ ਭਣੀਏ ਬਿਰਲੇ ਹਉਮੈ ਮਾਰੀ। ਭਾਵ ਕਿ ਹੰਕਾਰ ਦੇ ਕਰਕੇ ਇਹ ਕਦੀ ਜਨਮ ਲੈਂਦਾ ਹੈਗਾ ਫਿਰ ਮਰ ਜਾਂਦਾ ਹੈ। ਜਿਵੇਂ ਕਿ ਤ੍ਰੇਤੇ ਵਿੱਚ ਮਤਲਬ ਸਰੀਰ ਛੱਡਣ ਤੋਂ ਬਾਅਦ ਅਤੇ ਜਨਮ ਲੈਣ ਤੋਂ ਪਹਿਲੇ। ਦੁਆਪਰ ਜਦੋਂ ਮਾਤਾ ਦੇ ਗਰਭ ਵਿੱਚ ਇਹ ਸਰੀਰ ਬਣਾਉਂਦਾ ਹੈ ਅਤੇ ਕਲਯੁਗ ਜਿਹੜਾ ਸੰਸਾਰ ਹੁਣ ਚੱਲ ਰਿਹਾ ਹੈਗਾ, ਜਿਵੇਂ ਮ੍ਰਿਤ ਲੋਕ ਵੀ ਇਹਨੂੰ ਕਹਿੰਦੇ ਹਨ। ਜਦੋਂ ਸਰੀਰ ਧਾਰਨ ਕਰਕੇ ਕਹਿੰਦੇ ਗਰਭੇ ਵਿੱਚ ਨਿਕਲ ਆਇਆ ਖਸਮ ਬਸਾਰ ਦੁਨੀ ਚਿਤ ਲਾਇਆ। ਜਦੋਂ ਮਾਤਾ ਦੇ ਗਰਭ ਤੋਂ ਬਾਹਰ ਆਉਂਦਾ ਹੈ ਇਸ ਨੂੰ ਕਲਯੁਗ ਕਹਿੰਦੇ ਹਨ। ਹੁਣ ਇਹ ਤਿੰਨਾਂ ਵਿੱਚ ਘੁੰਮਦਾ ਹੈ। ਪਰ ਜਦੋਂ ਸਤਿਗੁਰ ਕੇ ਜਨਮੇ ਗਗਨ ਮਿਟਾਇਆ ਤਾਂ ਮਤਲਬ ਇਹ ਤਿੰਨ ਲੋਕ ਦਾ ਇਸ ਨੂੰ ਗਿਆਨ ਹੋ ਜਾਂਦਾ ਹੈ ਕਿ ਇਹਦੀਆਂ ਇੱਛਾਵਾਂ ਦੇ ਕਾਰਨ ਇਹ ਇਸ ਮਾਇਆ ਦੇ ਜਾਲ ਵਿੱਚ ਚੱਕਰ ਵਿੱਚ ਫਸਿਆ ਹੈ। ਫਿਰ ਜੇ ਇਹਨੂੰ ਇਹ ਤੋਂ ਬਾਹਰ ਨਿਕਲਣਾ ਹੈ ਤਾਂ ਇਹਨਾਂ ਨੂੰ ਛੱਡਣਾ ਪਵੇਗਾ, ਕਿਉਂਕਿ ਭਗਤ ਕਬੀਰ ਜੀ ਦਾ ਵੀ ਬਚਨ ਹੈ, ਰਾਮ ਪਦਾਰਥ ਪਾਈਏ ਪਹਿਲੇ ਤਜੇ ਸਰੀਰ। ਵੀ ਜਿੰਨਾ ਚਿਰ ਆਪਾਂ ਸਰੀਰ ਜਾਂ ਮਾਇਆ ਦੀਆਂ ਇੱਛਾਵਾਂ ਨੂੰ ਛੱਡਦੇ ਨਹੀਂ ਹੈਗੇ ਉਨੀ ਦੇਰ ਤੱਕ ਆਪਾਂ ਨੂੰ ਰਾਮ ਪਦਾਰਥ ਜਾਂ ਨਾਮ ਪਦਾਰਥ ਨਹੀਂ ਮਿਲ ਸਕਦਾ। ਜਿੱਦਾਂ ਇਸ ਨੂੰ ਇਹ ਤਿੰਨ ਲੋਕ ਤੋਂ ਬਾਹਰ ਇਹਨੂੰ ਤਿੰਨ ਲੋਕ ਦਾ ਗਿਆਨ ਹੋ ਜਾਂਦਾ ਹੈ ਤਾਂ ਫਿਰ ਇਹ ਤੋਂ ਬਾਹਰ ਨਿਕਲ ਜਾਂਦਾ ਹੈ। ਤਾਂ ਫਿਰ ਵੀ ਇਸ ਨੂੰ ਅਜੇ ਜਿੰਨਾ ਚਿਰ ਸ਼ਬਦ ਨਹੀਂ ਸੁਣਦਾ ਹੈਗਾ ਉਨਾ ਚਿਰ ਇਹਨੂੰ ਨਾਮ ਪਦਾਰਥ ਨਹੀਂ ਮਿਲ ਸਕਦਾ। ਜਿਵੇਂ ਗੁਰਬਾਣੀ ਦਾ ਵਚਨ ਹੈ, ਧੁਰਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਦੋਂ ਇਸ ਨੂੰ ਅੰਦਰੋਂ ਗਿਆਨ ਪੈਦਾ ਭਾਵ ਸ਼ਬਦ ਗੁਰੂ ਨਾਲ ਮਿਲਾਪ ਹੁੰਦਾ ਹੈ, ਅੰਦਰੋਂ ਬਾਣੀ ਸੁਣਦਾ ਹੈ ਤਾਂ ਇਸ ਨੂੰ ਜਿਹੜਾ ਨਾਮ ਪਦਾਰਥ ਮਿਲਦਾ ਹੈ। ਇਸ ਤਰ੍ਹਾਂ ਜਨਮ ਪਦਾਰਥ ਅਤੇ ਨਾਮ ਪਦਾਰਥ ਦੋਨੇ ਹੀ ਇਕੱਠੇ ਹੀ ਮਿਲਦੇ ਹਨ। ਜਦੋਂ ਅੰਦਰੋਂ ਗਿਆਨ ਪੈਦਾ ਹੋ ਜਾਂਦਾ ਹੈ ਉਸ ਨੂੰ ਪਹਿਲਾਂ ਤਾਂ ਇਸ ਨੇ ਉਪਦੇਸ਼ ਸੁਣ ਕੇ ਮੰਨਿਆ ਹੈ। ਜਦੋਂ ਮੰਨ ਕੇ ਉਸ ਨੂੰ ਉਹਦੇ ਅਨੁਸਾਰ ਹੁਕਮ ਵਿੱਚ ਚੱਲਦਾ ਹੈ, ਚੱਲਦੇ ਚੱਲਦੇ ਜਿਵੇਂ ਜਿਵੇਂ ਇਸ ਦਾ ਵਿਸ਼ਵਾਸ ਪੱਕਾ ਹੋ ਜਾਂਦਾ, ਇਸ ਦੇ ਅੰਦਰੋਂ ਗਿਆਨ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ, ਉਸ ਨੂੰ ਜਨਮ ਕਹਿ ਲਓ। ਅਤੇ ਜਦੋਂ ਉਸ ਗਿਆਨ ਦਾ ਵਿਖਿਆਨ ਬਾਹਰ ਆਪ ਜਪੇ ਅਵਰਾ ਨਾਮ ਜਪਾਵੈ ਉਸ ਨੂੰ ਨਾਮ ਪਦਾਰਥ ਕਹਿ ਲਓ। ਉਦੋਂ ਨਾਮ ਇਹਦਾ ਜਿਹੜਾ ਨਾਮ ਦਾ ਹੀ ਵਿਖਿਆਨ ਕਰਦਾ ਹੈ। ਗੁਰਬਾਣੀ ਵਿੱਚ ਗੁਰਵਾਕ ਹੈ, ਗੁਰ ਕੀ ਸੇਵਾ ਚਾਕਰੀ ਮਨ ਨਿਰਮਲ ਸੁਖ ਹੋਈ। ਗੁਰ ਕਾ ਸ਼ਬਦ ਮਨ ਵਸਿਆ ਹਉਮੈ ਵਿੱਚੋਂ ਖੋਈ। ਨਾਮ ਪਦਾਰਥ ਪਾਇਆ ਲਾਭ ਸਦਾ ਮਨ ਹੋਈ। ਗੁਰ ਕੀ ਸੇਵਾ ਜਿਹੜੀ ਸ਼ਬਦ ਵਿਚਾਰ ਹੈ ਉਸਦੇ ਕੰਨ ਦੇ ਨਾਲ ਮਨ ਨਿਰਮਲ ਹੋ ਜਾਂਦਾ ਅਤੇ ਇਸ ਨੂੰ ਮਨ ਨੂੰ ਸੁੱਖ ਹੁੰਦਾ, ਭਾਵ ਮਨ ਖਿੜਿਆ ਹਰਿਆ ਬਾਗ ਬਣ ਜਾਂਦਾ ਹੈ, ਹਮੇਸ਼ਾ ਖੁਸ਼ ਰਹਿੰਦਾ ਹੈ। ਗੁਰ ਕਾ ਸ਼ਬਦ ਜਿਹੜਾ ਇਹਦੇ ਮਨ ਵਿੱਚ ਵਸ ਜਾਂਦਾ ਅਤੇ ਹਉਮੈ ਵਿੱਚੋਂ ਚਲੀ ਜਾਂਦੀ ਹੈ, ਕਿਉਂਕਿ ਗੁਰਬਾਣੀ ਦਾ ਵਚਨ ਹੈ, ਚਿੰਤਾ ਜਾਏ ਮਿਟੇ ਹੰਕਾਰ ਤਿਸ ਜਨ ਕੋ ਕੋਇ ਨ ਪਹੁੰਚਨਹਾਰ। ਭਾਵ ਜਿੱਥੇ ਹਉਮੈ ਚਲੇ ਜਾਂਦੀ ਹੈ, ਜਿਸਦੀ ਚਿੰਤਾ ਖਤਮ, ਇਸਦਾ ਮਤਲਬ ਹਉਮੈ ਵੀ ਖਤਮ ਹੈ। ਇਹ ਅਵਸਥਾ ਬਹੁਤ ਉੱਚੀ ਅਵਸਥਾ ਹੈ। ਅਤੇ ਨਾਮ ਪਦਾਰਥ ਪਾਇਆ, ਇਸ ਦੇ ਨਾਲ ਜਿਹੜਾ ਫਿਰ ਹਉਮੈ ਵਿੱਚੋਂ ਜਾਣ ਦੇ ਨਾਲ ਜਿਹੜਾ ਨਾਮ ਪਦਾਰਥ ਭਾਵ ਅੰਦਰੋਂ ਗਿਆਨ ਪੈਦਾ ਹੋਣ ਲੱਗ ਜਾਂਦਾ ਹੈ ਅਤੇ ਇਹ ਹੁਕਮ ਵਿੱਚ ਚੱਲਦਾ ਹੈ। ਇਸ ਦੇ ਨਾਲ ਇਸ ਨੂੰ ਸਦਾ ਹੀ ਲਾਭ ਹੁੰਦਾ ਹੈ ਅਤੇ ਮਨ ਵਿੱਚ ਅੱਗੇ ਤੋਂ ਅੱਗੇ ਗਿਆਨ ਇਸ ਨੂੰ ਮਿਲਦਾ ਰਹਿੰਦਾ ਹੈ। ਅਗਲੇ ਪਦੇ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਜੇ ਕੋ ਆਪਣਾ ਦੁੱਖ ਮਿਟਾਵੈ ਹਰ ਹਰ ਨਾਮ ਹਿਰਦੇ ਸਦ ਗਾਵੈ। ਭਾਵ ਕਿ ਜੇ ਕੋਈ ਆਪਣੇ ਦੁੱਖ ਨੂੰ ਮਿਟਾਉਣਾ ਚਾਹੁੰਦਾ ਹੈ ਤਾਂ ਉਸ ਨੂੰ ਜਿਹੜਾ ਸੱਚ ਦਾ ਗਿਆਨ ਭਾਵ ਆਤਮਾ ਦਾ ਗਿਆਨ, ਬ੍ਰਹਮ ਗਿਆਨ, ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ ਉਸ ਨੂੰ ਹਿਰਦੇ ਵਿੱਚ ਹਮੇਸ਼ਾ ਹੀ ਸਮਝਦੇ ਰਹਿਣਾ ਚਾਹੀਦਾ ਹੈਗਾ ਅਤੇ ਇਸ ਦੇ ਨਾਲ ਉਸ ਦਾ ਜਿਹੜਾ ਦੁੱਖ ਹੈ ਉਹ ਮਿਟ ਸਕਦਾ ਹੈ। ਜੇ ਕੋ ਆਪਣੀ ਸੋਭਾ ਲੋਰੇ ਸਾਧ ਸੰਗ ਇਹ ਹਉਮੈ ਛੋਰੇ। ਜੇ ਕਿਸੇ ਨੂੰ ਆਪਣੀ ਸੋਭਾ ਦੀ ਜ਼ਰੂਰਤ ਹੋਵੇ, ਭਾਵ ਸੋਚਦਾ ਹੋਵੇ ਕਿ ਮੇਰੀ ਦੁਨੀਆ ਵਿੱਚ ਵਾਹ ਵਾਹ ਹੋਵੇ, ਤਾਂ ਉਸ ਨੂੰ ਆਪਣੇ ਮਨ ਜਿਹੜਾ ਹੈਗਾ ਮਨ ਸਾਧ ਸੰਗੀ ਭਾਵ ਆਪਣੇ ਮਨ ਨੂੰ ਸਾਧ ਕੇ ਆਪਣੇ ਸੰਗੀ ਨੂੰ ਸਾਧ ਕੇ ਹਉਮੈ ਛੱਡਣ ਦੀ ਜ਼ਰੂਰਤ ਹੈ। ਹਉਮੈ ਛੱਡ ਦੇਣੀ ਚਾਹੀਦੀ ਹੈ। ਜੇ ਹਉਮੈ ਛੱਡ ਦੇਵੇਗਾ ਤਾਂ ਇਸ ਦੇ ਨਾਲ ਇਸ ਨੂੰ ਇਹ ਵੀ ਪਤਾ ਲੱਗ ਜਾਏਗਾ ਜਿਹੜੀ ਮੇਰੀ ਹਉਮੈ ਸੀ ਕੁਛ ਹੁੰਦੀ ਨਹੀਂ ਹੈ ਪਰ ਮੇਰੀ ਮੰਨੀ ਹੋਈ ਸੀ। ਕਿਉਂਕਿ ਗੁਰਬਾਣੀ ਦਾ ਵਾਕ ਹੈ, ਹਉਮੈ ਬੂਝੇ ਤਾਂ ਦਰ ਸੂਝੇ ਗਿਆਨ ਵੀ ਹੋਣਾ ਕਥ ਕਥ ਲੂਝੇ। ਗਿਆਨ ਤੋਂ ਬਗੈਰ ਹੋਣ ਕਰਕੇ ਸੋਭਾ ਦੀ ਇੱਛਾ ਕਰਦਾ ਹੈ, ਪਰ ਜਿਵੇਂ ਜਿਵੇਂ ਇਸ ਨੂੰ ਗਿਆਨ ਹੁੰਦਾ ਹੈ ਹਉਮੈ ਵੀ ਛੁੱਟ ਜਾਂਦੀ ਹੈ ਤਾਂ ਸੋਭਾ ਦੀ ਇੱਛਾ ਵੀ ਛੁੱਟ ਜਾਂਦੀ ਹੈ। ਕਿਉਂਕਿ ਗੁਰਬਾਣੀ ਦਾ ਵਚਨ ਹੈ, ਜੇ ਕੋ ਜਨਮ ਮਰਨ ਤੇ ਡਰੈ ਸਾਧ ਜਨਾਂ ਕੀ ਸਰਣੀ ਪਰੇ।
ਭਾਵ ਜੇ ਕਿਸੇ ਨੂੰ ਜਨਮ ਮਰਨ ਦਾ ਡਰ ਲੱਗਦਾ ਜਾਂ ਭੈ ਲੱਗਦਾ ਹੈ ਤਾਂ ਉਸ ਨੂੰ ਸਾਧ ਜਨ ਭਾਵ ਜਿਨ੍ਹਾਂ ਨੇ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਮ, ਜਾਂ ਕਿ ਗੁਰਬਾਣੀ ਦਾ ਹੋਰ ਗੁਰਵਾਕ ਹੈ, ਜਨਕ ਸੋਏ ਜਿਨ ਜਾਣਿਆ ਭਾਵ ਉਹ ਜਨ ਜਿਨ੍ਹਾਂ ਨੇ ਆਪਣੇ ਆਪ ਨੂੰ ਭਾਵ ਆਤਮਾ ਦਾ ਜਿਨ੍ਹਾਂ ਨੂੰ ਗਿਆਨ ਹੈ, ਉਹਨਾਂ ਗੁਰਮੁਖਾਂ ਦੀ ਸ਼ਰਨ ਵਿੱਚ ਜਾਣ ਦੀ ਲੋੜ ਹੈ। ਉਹਨਾਂ ਦਾ ਡਰ ਜਿਹੜਾ ਹੈਗਾ ਕਿਸ ਤਰ੍ਹਾਂ ਖਤਮ ਹੋ ਸਕਦਾ ਹੈ, ਅਤੇ ਇਸ ਤਰ੍ਹਾਂ ਉਸ ਦਾ ਗਿਆਨ ਲੈਣ ਦੇ ਨਾਲ ਹੀ ਜਿਹੜਾ ਜਨਮ ਮਰਨ ਦਾ ਭਰਮ ਜਾ ਸਕਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜਨਮ ਮਰਨ ਕਾ ਭਰਮ ਗਿਆ ਗੋਬਿੰਦ ਲਿਵ ਲਾਗੀ, ਜੀਵਤ ਸੁਨ ਸਵਾਨਿਆ ਗੁਰ ਸਾਖੀ ਜਾਗੀ। ਤਾਂ ਇਹਦਾ ਜਿਹੜਾ ਜਨਮ ਮਰਨ ਦਾ ਭਰਮ ਉਹ ਖਤਮ ਹੋ ਜਾਂਦਾ ਹੈ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਕੈ ਬਲ ਬਲ ਜਾਸਾ। ਹੁਣ ਅੱਗੇ ਆਉਂਦਾ ਹੈ ਕਿ ਜਿਸ ਵੀ ਜਿਹੜਾ ਵੀ ਆਪਣੇ ਆਪ ਨੂੰ ਜਾਣਨਾ ਚਾਹੁੰਦਾ ਜਗਿਆਸੂ ਹੈ, ਪ੍ਰਭ ਦੇ ਦਰਸ਼ਨ ਦੀ ਪਿਆਸ ਮਨ ਵਿੱਚ ਜਾਗ ਜਾਂਦੀ ਹੈ। ਨਾਨਕ ਜੀ ਕਹਿੰਦੇ ਹਨ, ਮੈਂ ਤਾਂ ਉਹ ਤੋਂ ਬਲ ਜਾਂਦਾ ਹਾਂ, ਬਲਹਾਰ ਜਾਂਦਾ ਹੈ, ਕਿਉਂਕਿ ਸੰਸਾਰੀ ਇੱਛਾਵਾਂ ਤਾਂ ਹਰੇਕ ਦੇ ਮਨ ਵਿੱਚ ਹਨ, ਪਰ ਪ੍ਰਭ ਮਿਲਣ ਦੀ ਆਸ ਕਿਸੇ ਬਿਰਲੇ ਦੇ ਹੀ ਮਨ ਵਿੱਚ ਹੁੰਦੀ ਹੈ। ਇਸ ਤੋਂ ਚੰਗੀ ਕੋਈ ਹੋਰ ਆਸ ਨਹੀਂ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਏਕ ਆਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਏ। ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਸਾਧ ਸੰਗ ਜਾ ਕਾ ਮਿਟੇ ਅਭਿਮਾਨ। ਸਭ ਪੁਰਖਾਂ ਵਿੱਚੋਂ ਸਭ ਤੋਂ ਉੱਤਮ ਪੁਰਖ ਜਾਂ ਪ੍ਰਧਾਨ ਪੁਰਖ ਉਹ ਹੁੰਦਾ ਹੈ ਜਿਸ ਨੇ ਆਪਣੇ ਮਨ ਜਿਹੜਾ ਅਸਾਧ ਹੈ ਉਹਨੂੰ ਸਾਧ ਕੇ ਆਪਣੇ ਹੰਕਾਰ ਨੂੰ ਖਤਮ ਕਰ ਲਿਆ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਨਾਨਕ ਸੋ ਸੂਰਾ ਵਰਿਆਮ, ਜਿਨ ਵਿੱਚੋਂ ਦੁਸ਼ਟ ਅਹੰਕਰਨ ਮਾਰਿਆ, ਗੁਰਮੁਖੀ ਨਾਮ ਸਲਾਹੇ ਜਨਮ ਸੰਵਾਰਿਆ। ਭਾਵ ਉਹ ਸੂਰਾ ਵਰਿਆਮ ਹੈ ਜਿਹਨੇ ਆਪਣੇ ਅੰਦਰੋਂ ਅਹੰਕਾਰ ਨੂੰ ਖਤਮ ਕਰਿਆ ਹੈ ਜਾਂ ਮਾਰ ਲਿਆ ਹੈ, ਅਤੇ ਗਿਆਨ ਵਾਲੇ ਨਾਮ ਨੂੰ ਸਲਾਹ ਕੇ ਆਪਣੇ ਜਨਮ ਨੂੰ ਸੰਵਾਰ ਲਿਆ ਹੈ। ਆਪਸ ਕੋ ਜੋ ਜਾਣੇ ਨੀਚਾ, ਸੋਈ ਗਨੀਏ ਸਭ ਤੇ ਉੱਚਾ। ਜਿਹੜਾ ਆਪਣੇ ਆਪ ਨੂੰ ਛੋਟਾ ਭਾਵ ਨੀਵਾਂ ਜਾਂ ਨਿਮਰਤਾ ਰੱਖਦਾ ਹੈ ਅਤੇ ਆਪਣੇ ਸਟੇਟਸ ਦਾ ਜਾਂ ਆਪਣੇ ਅਹੁਦੇ ਦਾ ਅਹੰਕਾਰ ਨਹੀਂ ਕਰਦਾ, ਉਸ ਨੂੰ ਗੁਰਮੁਖਾਂ ਦੀ ਨਜ਼ਰ ਵਿੱਚ ਉੱਚਾ ਮੰਨਿਆ ਜਾਂਦਾ ਹੈ। ਸੋਈ ਗਨੀਏ ਸਭ ਤੇ ਉੱਚਾ, ਉਹ ਗੁਰਮੁਖਾਂ ਦੀ ਨਜ਼ਰ ਵਿੱਚ ਸਭ ਤੋਂ ਉੱਚਾ ਹੈ। ਜਿਵੇਂ ਕਿ ਪਾਣੀ ਜਿਹੜਾ ਹੈਗਾ ਉਹ ਨਿਵਾਣ ਵੱਲ ਜਾਂਦਾ ਹੈ, ਜਿਹੜਾ ਸਭ ਤੋਂ ਨੀਵਾਂ ਹੈ, ਇਸੇ ਕਰਕੇ ਸਮੁੰਦਰ ਜਿਹੜਾ ਸਭ ਤੋਂ ਨੀਵਾਂ ਹੈ ਅਤੇ ਉਹ ਵੱਡਾ ਵੀ ਸਭ ਤੋਂ ਹੀ ਹੈ। ਜਿਹੜਾ ਇਹ ਆਪਣੇ ਆਪ ਨੂੰ ਜ਼ਿਆਦਾ ਗਿਆਨਵਾਨ ਨਹੀਂ ਅਖਵਾਉਂਦਾ, ਆਪਣੇ ਆਪ ਨੂੰ ਅਜਾਣਾ ਮੰਨਦਾ ਹੈ, ਭਾਵ ਮੈਨੂੰ ਕੁਝ ਨਹੀਂ ਪਤਾ, ਉਸ ਨੂੰ ਹੀ ਹੋਰ ਗਿਆਨ ਮਿਲ ਸਕਦਾ ਹੈ। ਉਹ ਹੀ ਹੋਰ ਗਿਆਨ ਲੈਂਦਾ ਹੈ। ਜਿਹੜਾ ਸਮਝਦਾ ਕਿ ਮੈਨੂੰ ਤਾਂ ਸਭ ਕੁਝ ਪਤਾ ਹੈ, ਉਹ ਗਿਆਨ ਨਹੀਂ ਲੈਂਦਾ ਹੈ, ਉਹ ਭਰਮ ਵਿੱਚ ਉਸ ਨੂੰ ਭਰਮ ਹੁੰਦਾ ਹੈ। ਜਾ ਕਾ ਮਨ ਹੋਏ ਸਗਲ ਕੀ ਰੀਨਾ, ਹਰ ਹਰ ਨਾਮ ਤਿੰਨ ਘਟ ਘਟ ਚੀਨਾ। ਹੁਣ ਇੱਥੇ ਹੈ ਕਿ ਜਿਹਦਾ ਮਨ ਸਾਰਿਆਂ ਦੀ ਰੀਨਾ ਭਾਵ ਸਾਰਿਆਂ ਨੂੰ ਆਪਣੇ ਆਪ ਤੋਂ ਵੱਡਾ ਮੰਨਦਾ ਹੈ ਜਾਂ ਉੱਚਾ ਮੰਨਦਾ ਹੈ, ਹਰ ਜਿਹੜਾ ਸੱਚ ਦਾ ਗਿਆਨ ਆ ਭਾਵ ਹੁਕਮ ਨੂੰ ਹਰੇਕ ਦੀ ਘਟ ਘਟ ਵਿੱਚ ਜਾਣ ਲਿਆ ਹੈ, ਅਤੇ ਜਿਸ ਦਾ ਮਨ ਵਿੱਚ ਜਿਹੜਾ ਇਹ ਵਿਚਾਰ ਆ ਜਾਂਦਾ ਹੈ ਕਿ ਆਪਸ ਕੋ ਜੋ ਭਲਾ ਕਹਾਵੇ, ਤਿਸੇ ਭਲਾਈ ਨਿਕਟ ਨਾ ਆਵੇ। ਹੁਣ ਇਸੇ ਤਰ੍ਹਾਂ ਇੱਕ ਹੋਰ ਗੁਰਵਾਕ ਹੈ, ਸਰਬ ਭੂਤ ਪਾਰ ਬ੍ਰਹਮ ਕਰ ਮਾਨਿਆ, ਹੋਵਾ ਸਗਲ ਰੇ ਨਾਰੀ। ਭਾਵ ਕਿ ਮੈਂ ਆਪਣੇ ਆਪ ਨੂੰ ਸਾਰਿਆਂ ਦੀ ਰੇਣ ਮੰਨਦਾ ਹੈ ਅਤੇ ਪਾਰ ਬ੍ਰਹਮ ਨੂੰ ਜਿਹੜਾ ਸਾਰਿਆਂ ਦੇ ਹਿਰਦੇ ਵਿੱਚ ਜਾਣਦਾ ਹਾਂ। ਜਿਵੇਂ ਕਿ ਦਸਮ ਬਾਣੀ ਵਿੱਚ, ਜਿਮੀ ਜਮਾ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਵਾੜ ਹੈ, ਨਾ ਵਾੜ ਘਾਟ ਹੋਤ ਹੈ। ਜਿਵੇਂ ਕਿ ਬਾਬਾ ਫਰੀਦ ਜੀ ਦਾ ਵਚਨ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਡਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੇ ਸਗਲ ਸ੍ਰਿਸ਼ਟ ਸਾਜਨਾ। ਭਾਵ ਜਦੋਂ ਆਪਾਂ ਇਸ ਗੱਲ ਨੂੰ ਮਨ ਵਿੱਚ ਧਿਆਨ ਵਿੱਚ ਰੱਖਾਂਗੇ ਕਿ ਸਾਰਿਆਂ ਵਿੱਚ ਪਰਮੇਸ਼ਰ ਦੀ ਜੋਤ ਹੈ, ਭਾਵ ਘਟ ਘਟ ਮੈਂ ਹਰਜੂ ਵਸੇ ਜਾਂ ਸਵੇ ਘਟ ਰਾਮ ਬੋਲੇ, ਜਦੋਂ ਇਸ ਨੂੰ ਧਿਆਨ ਵਿੱਚ ਰੱਖਾਂਗੇ ਤਾਂ ਆਪਣੇ ਮਨ ਵਿੱਚ ਕੋਈ ਬੁਰਾਈ ਜਾਂ ਕਿਸੇ ਬਾਰੇ ਬੁਰਾ ਸੋਚਣ ਦਾ ਖਿਆਲ ਆ ਨਹੀਂ ਸਕਦਾ।
ਸੋ ਇਸੇ ਤਰ੍ਹਾਂ ਅੱਗੇ ਗੁਰਵਾਕ ਹੈ, ਸਭ ਜੋਤ ਤੇਰੀ ਜਗ ਜੀਵਨਾ, ਤੂੰ ਘਟ ਘਟ ਹਰ ਰੰਗ ਰੰਗਨਾ। ਜਦੋਂ ਆਪਾਂ ਸਾਰਿਆਂ ਦੇ ਵਿੱਚ ਸਰਬਭੂਤ ਪਾਰ ਬ੍ਰਹਮ ਕਰ ਮਾਨਿਆ, ਹੋਵਾਂ ਸਗਲ ਰੇ ਨਾਰੀ, ਪੇਖਿਓ ਪ੍ਰਭ ਜੀ ਆਪਣੇ ਸੰਗੇ, ਚੁੱਕੀ ਭੀਤ ਭਰਮਾਰੀ। ਜਦੋਂ ਪੇਖਿਓ ਪ੍ਰਭ ਜੀ ਆਪਣੇ ਸੰਗੇ, ਭਾਵ ਜਦੋਂ ਇਸ ਨੂੰ ਸਮਝ ਆ ਜਾਂਦੀ ਹੈ ਕਿ ਪਰਮੇਸ਼ਰ ਦੇ ਹੁਕਮ ਵਿੱਚ ਹੀ ਸਭ ਕੁਝ ਚੱਲ ਰਿਹਾ ਹੈ, ਤਾਂ ਇਸ ਦੀ ਜਿਹੜੀ ਭਰਮ ਦਾ ਪਰਦਾ ਹੈ ਇਹ ਖਤਮ ਹੋ ਜਾਂਦਾ ਹੈ ਅਤੇ ਇਸ ਦਾ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਰਹਿ ਜਾਂਦਾ। ਸੁਖ ਦੁੱਖ ਜਨ ਸਮਦ੍ਰਿਸ਼ਟੇਤਾ, ਨਾਨਕ ਪਾਪ ਪੁੰਨ ਲੇਪਾ। ਹੁਣ ਜਦੋਂ ਇਹ ਸੁੱਖ ਦੁੱਖ ਨੂੰ ਬਰਾਬਰ ਸਮਝਦਾ ਹੈਗਾ, ਉਸ ਨੂੰ ਬਰਾਬਰ ਸਮਝਣ ਲੱਗ ਜਾਂਦਾ ਹੈਗਾ, ਤਾਂ ਉਸ ਸਮੇਂ ਇਸ ਨੂੰ ਪਾਪ ਪੁੰਨ ਨਹੀਂ ਲੱਗਦਾ, ਕਿਉਂਕਿ ਗੁਰਬਾਣੀ ਦਾ ਵਾਕ ਹੈ, ਪਾਪ ਪੁੰਨ ਵਿਚਾਰ ਦੇ ਸਭ ਧਰਮ ਰਾਏ ਕੇ ਜਾਏ। ਹੁਣ ਜਿਹੜਾ ਪਾਪ ਪੁੰਨ ਹੁੰਦਾ ਨਹੀਂ, ਕਹਿੰਦੇ ਜਿਵੇਂ ਇੱਕ ਹੋਰ ਗੁਰਵਾਕ ਹੈ, ਪਾਪ ਪੁੰਨ ਤੇ ਭਈ ਕਹਾਵਤ, ਕਉ ਨਰਕ ਕਉ ਸੁਰਗ ਬਸਾਵਤ। ਪਾਪ ਪੁੰਨ ਇੱਕ ਕਹਾਵਤ ਹੈ, ਇਹ ਹੁੰਦਾ ਨਹੀਂ, ਪਰ ਲੋਕ ਮੰਨ ਲੈਂਦੇ ਹਨ। ਜਿਹੜਾ ਮੰਨਦਾ ਹੈ ਉਹ ਧਰਮ ਰਾਏ ਦੇ ਕੋਲ ਜਾਏਗਾ, ਜੇ ਇਹਨੂੰ ਇਸ ਚੀਜ਼ ਦਾ ਗਿਆਨ ਹੈ ਕਿ ਪਾਪ ਪੁੰਨ ਨਹੀਂ ਹੁੰਦਾ ਜਾਂ ਪਾਪ ਪੁੰਨ ਕਿਸ ਨੂੰ ਕਹਿੰਦੇ ਆ। ਗੁਰਬਾਣੀ ਦੇ ਅਨੁਸਾਰ ਜਿਹੜਾ ਹੁਕਮ ਵਿੱਚ ਚੱਲਦਾ ਹੈ ਉਸ ਨੂੰ ਪੁੰਨ ਕਿਹਾ ਗਿਆ ਹੈ, ਜਿਹੜਾ ਹੁਕਮ ਦੇ ਵਿੱਚ ਨਹੀਂ ਚੱਲਦਾ ਉਸ ਨੂੰ ਪਾਪ ਕਿਹਾ ਗਿਆ ਹੈ। ਹੁਕਮ ਵਿੱਚ ਚੱਲਣ ਨਾਲੇ ਆਪਣੇ ਅਸਲੀ ਕੰਬਲ ਵੱਧਦਾ ਹੈ, ਭਾਵ ਆਤਮ ਗਿਆਨ ਲੈਂਦਾ ਹੈ, ਅਤੇ ਜਦੋਂ ਹੁਕਮ ਵਿੱਚ ਨਹੀਂ ਚੱਲਦਾ ਤਾਂ ਇਸ ਦਾ ਹੰਕਾਰ ਜਾਂ ਇਸ ਦਾ ਭਰਮ ਵੱਧਦਾ ਜਾਂਦਾ ਹੈ, ਅਗਿਆਨਤਾ ਵੱਧਦੀ ਜਾਂਦੀ ਹੈ। ਨਿਰਤਨ ਕਉ ਧਨ ਤੇਰੋ ਨਾਉ, ਨਿਥਾਵੇ ਕੋ ਨਾਉ ਤੇਰਾ ਥਾਉ। ਹੁਣ ਇੱਥੇ ਸਤਿਗੁਰੂ ਜੀ ਵਿਖਿਆਨ ਕਰਦੇ ਹਨ ਕਿ ਗੁਰਬਾਣੀ ਦੀ ਨਜ਼ਰ ਵਿੱਚ ਨਿਰਤਨ ਉਸ ਨੂੰ ਕਹਿੰਦੇ ਹਨ ਜਿਸ ਕੋਲ ਨਾਮ ਧਨ ਭਾਵ ਆਤਮਾ ਦਾ ਗਿਆਨ ਬ੍ਰਹਮ ਗਿਆਨ ਨਹੀਂ ਹੁੰਦਾ ਹੈ, ਅਤੇ ਸੰਸਾਰ ਵਿੱਚ ਨਿਰਤਨ ਉਸ ਨੂੰ ਕਹਿੰਦੇ ਹਨ ਜਿਸ ਕੋਲ ਸੰਸਾਰੀ ਧਨ ਨਹੀਂ ਹੁੰਦਾ। ਇਸ ਕਰਕੇ ਭਗਤਾਂ ਅਤੇ ਸੰਸਾਰੀਆਂ ਜੋੜਨ ਆਇਆ, ਭਗਤਾਂ ਦੀ ਬੋਲੀ ਅਤੇ ਸੰਸਾਰੀ ਬੋਲੀ ਵਿੱਚ ਬਹੁਤ ਜ਼ਿਆਦਾ ਫਰਕ ਹੈ। ਅਤੇ ਭਗਤ ਕਬੀਰ ਜੀ ਦਾ ਵੀ ਸ਼ਬਦ ਹੈ, ਕਹੇ ਕਬੀਰ ਨਿਰਤਨ ਹੈ ਸੋਈ, ਜਾ ਕੇ ਹਿਰਦੇ ਨਾਮ ਨਾ ਹੋਈ। ਹੁਣ ਇਸ ਤੋਂ ਵੀ ਇਹ ਵੀ ਪਤਾ ਚੱਲਦਾ ਕਿ ਜਿਸ ਕੋਲ ਨਾਮ ਧਨ ਹੈ ਉਸ ਕੋਲ ਸਾਰੇ ਹੀ ਧਨ ਹੈ। ਨਿਥਾਵੇ ਕੋ ਨਾਉ ਤੇਰੋ ਤੇਰਾ ਥਾਉ। ਹੁਣ ਜਿਹਦੇ ਕੋਲ ਨਾਮ ਧਨ ਹੈ ਅਤੇ ਉਹ ਸਮਝੋ ਉਸ ਕੋਲ ਉਸਦਾ ਨਿਜ ਘਰ ਵਾਸਾ ਹੈਗਾ, ਅਤੇ ਉਹ ਸਰਬਵਿਆਪੀ ਰਾਮ ਨਾਲ ਰਚਿਆ ਮਿਚਿਆ ਰਹਿੰਦਾ ਹੈ। ਇਸ ਕਰਕੇ ਸਾਰੇ ਥਾਨ ਉਹਦੇ ਹੀ ਥਾਨ ਹਨ। ਨਿਮਾਣੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾ ਕੋ ਦੇਵੋ ਦਾਨ। ਹੁਣ ਸੰਸਾਰ ਵਿੱਚ ਜਿਹਦੇ ਕੋਲ ਮਾਣ ਇੱਜ਼ਤ ਜਿਹੜੀ ਹੈਗੀ ਆ, ਉਹ ਭਾਵੇਂ ਜਿਹਨਾਂ ਕੋਲ ਸੱਚ ਦਾ ਗਿਆਨ ਆ ਉਹਨਾਂ ਦੀ ਸੰਸਾਰ ਵਿੱਚ ਇੱਜ਼ਤ ਨਹੀਂ ਹੁੰਦੀ, ਪਰ ਜਿਹਨਾਂ ਨੂੰ ਤੂੰ ਮਾਣ ਬਖਸ਼ਦਾ ਜਾਂ ਹੁਕਮ ਦੀ ਨਜ਼ਰ ਵਿੱਚ ਜਿਹਨਾਂ ਨੂੰ ਮਾਣ ਮਿਲਿਆ ਹੈ, ਉਹਨਾਂ ਨੂੰ ਸੰਸਾਰੀ ਮਾਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਹੈ, ਕਿਉਂਕਿ ਉਹਨਾਂ ਨੂੰ ਗਿਆਨ ਹੈ ਕਿ ਕੁੱਲਾਂ ਦਿੰਦੇ ਬਾਬਲੇ, ਲੈਂਦੇ ਵੱਡੇ ਨਲੱਜ, ਚੂਹਾ ਖੱਡ ਨਾ ਮਾਵਈ, ਤਿੱਕਲ ਬੰਨੇ ਛੱਜ। ਭਾਵ ਜਿਹੜੇ ਸਰੋਪੇ ਦੇਣ ਵਾਲੇ ਹਨ ਜਾਂ ਵਡਿਆਈ ਕਰਨ ਵਾਲੇ ਹਨ ਉਹਨਾਂ ਨੂੰ ਵੀ ਗਿਆਨ ਨਹੀਂ ਹੈ, ਅਤੇ ਲੈਣ ਵਾਲਿਆਂ ਨੂੰ ਵੀ ਗਿਆਨ ਨਹੀਂ ਹੈ। ਅਤੇ ਇਹ ਤਾਂ ਇਸ ਤਰ੍ਹਾਂ ਹੈ ਗੱਲ ਕਿ ਜਿਵੇਂ ਚੂਹਾ ਤਾਂ ਪਹਿਲਾਂ ਹੀ ਮੋਟਾ ਸੀ, ਹੰਕਾਰ ਤਾਂ ਪਹਿਲਾਂ ਹੀ ਬਹੁਤ ਸੀਗਾ, ਪਰ ਮਾਣ ਦੇ ਨਾਲ ਉਸਨੇ ਜਿਵੇਂ ਚੂਹੇ ਨੇ ਆਪਣੇ ਪਿੱਛੇ ਛੱਜ ਬੰਨ੍ਹ ਲਿਆ ਹੋਵੇ ਤਾਂ ਉਹ ਖੁੱਡ ਵਿੱਚ ਵੜ ਨਹੀਂ ਸਕਦਾ। ਇਸੇ ਤਰ੍ਹਾਂ ਹੰਕਾਰ ਪੈਦਾ ਹੋਣ, ਹੰਕਾਰ ਵਧਣ ਦੇ ਨਾਲ ਉਹ ਗਿਆਨ ਲੈਣ ਤੋਂ ਹੋਰ ਵੀ ਵਾਂਝਾ ਰਹਿ ਜਾਂਦਾ ਹੈ। ਸਗਲ ਘਟਾ ਕੋ ਦੇਵੋ ਦਾਨ। ਹੁਣ ਜਿਹੜਾ ਪਰਮੇਸ਼ਰ ਹੈ ਉਹ ਸਾਰੀਆਂ ਘਟਾਵਾਂ ਭਾਵ ਸਾਰੇ ਜੀਵਾਂ ਦੀ ਪਾਲਣਾ ਕਰਦਾ ਹੈ। ਕਰਨ ਕਰਾਵਣ ਹਾਰ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਇੱਥੇ ਸਤਿਗੁਰੂ ਜੀ ਵਿਖਿਆਨ ਕਰਦੇ ਹਨ ਕਿ ਜਿਹੜਾ ਕਰਨ ਕਰਾਉਣ ਵਾਲਾ ਹੈ, ਜਿਹੜਾ ਕਰਨ ਵਾਲਾ ਤਾਂ ਜੀਵ ਹੈ ਪਰ ਕਰਾਉਣ ਵਾਲਾ ਸੁਆਮੀ ਭਾਵ ਹੁਕਮ ਹੈ, ਕਿਉਂਕਿ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਅਤੇ ਉਹ ਸਾਰਿਆਂ ਦੇ ਅੰਦਰ ਦੀ ਵੀ ਜਾਣਨ ਵਾਲਾ ਹੈ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਵਿਣ ਬੋਲਿਆਂ ਸਭ ਕੁਛ ਜਾਣਦਾ। ਹੁਣ ਅੱਗੇ ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਆਪਣੀ ਗਤ ਮਿਤੀ ਜਾਣੋ, ਆਪੇ ਆਪਨ ਸੰਗੀ ਆਪ ਪ੍ਰਭ ਰਾਤੇ। ਹੁਣ ਜਿਹੜਾ ਮਨ ਹੈਗਾ, ਚਿੱਤ ਦੇ ਅੰਦਰ ਕੀ ਹੈਗਾ ਇਹਨੂੰ ਗਿਆਨ ਨਹੀਂ ਹੁੰਦਾ ਹੈ, ਕਿਉਂਕਿ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਪਿਤਾ ਕੈ ਜਨਮ ਕੈ ਜਾਣੇ ਪੂਤ, ਸਗਲ ਪਰੋਈ ਆਪਣੇ ਸੂਤ।
ਹੁਣ ਮਨ ਨੂੰ ਚਿੱਤ ਬਾਰੇ ਗਿਆਨ ਨਹੀਂ ਹੈ, ਪਰ ਚਿੱਤ ਨੂੰ ਮਨ ਬਾਰੇ ਸਾਰਾ ਗਿਆਨ ਹੈ। ਆਪਨ ਸੰਗ ਆਪਰਾ ਵਰਾਤੀ। ਹੁਣ ਆਪਣੇ ਜਿਨ੍ਹਾਂ ਨੂੰ ਆਪਣਾ ਮਤਲਬ ਗਿਆਨ ਹੋ ਜਾਂਦਾ ਹੈ, ਉਹਨਾਂ ਨੇ ਆਪਣਾ ਮਨ ਸਾਧ ਜਾਣੇ ਕੋਈ, ਉਹਨਾਂ ਨੇ ਆਪਣਾ ਮਨ ਸਾਧਿਆ ਹੁੰਦਾ ਹੈ ਅਤੇ ਪ੍ਰਭ ਭਾਵ ਹੁਕਮ ਵਿੱਚ ਸਮਾਏ ਰਹਿੰਦੇ ਹਨ। ਤੁਮਰੀ ਉਸਤਤ ਤੁਮ ਤੇ ਹੋਈ, ਨਾਨਕ ਅਵਰ ਨ ਜਾਣਸ ਕੋਈ। ਜਿਹੜੀ ਤੇਰੀ ਉਸਤਤ ਹੈਗੀ ਆ, ਉਹ ਤੇਰੇ ਤੋਂ ਹੀ ਤੂੰ ਜਿਸ ਤੋਂ ਕਰਵਾਏ ਉਹੀ ਕਰ ਸਕਦਾ ਹੈ, ਅਤੇ ਹੋਰ ਦੂਸਰਾ ਕੋਈ ਇਸ ਬਾਰੇ ਨਹੀਂ ਜਾਣ ਸਕਦਾ, ਨਹੀਂ ਕਰ ਸਕਦਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜਿਸ ਨੂੰ ਤੂੰ ਜਣਾਹੇ ਸੋਈ ਜਨ ਜਾਣੇ, ਹਰ ਗੁਣ ਸਦ ਹੀ ਆਖ ਵਖਾਣੇ। ਕਿ ਜਿਸ 'ਤੇ ਤੇਰੀ ਕਿਰਪਾ ਜਾਂ ਮਿਹਰ ਹੁੰਦੀ ਹੈ, ਉਹ ਤੇਰੀ ਉਸਤਤ ਕਰ ਸਕਦਾ ਹੈ, ਹੋਰ ਕੋਈ ਨਹੀਂ ਕਰ ਸਕਦਾ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਾਰੇ ਧਰਮ ਵਿੱਚ ਇਹ ਸ੍ਰੇਸ਼ਟ ਧਰਮ ਭਾਵ ਧਰਮ ਦਾ ਕਰਮ ਹੈਗਾ, ਹਰ ਕੋ ਨਾਮ ਜਪ ਨਿਰਮਲ ਕਰਮ। ਜਿਹੜਾ ਹਰ ਬਾਰੇ ਗਿਆਨ ਲੈਣਾ ਕਿ ਹਰ ਕੌਣ ਹੈ, ਕਿਵੇਂ ਕੰਮ ਕਰਦਾ ਹੈ, ਕਿੱਦਾਂ ਇਹ ਦੋ ਹੁੰਦਾ ਹੈ, ਕਿਸ ਤਰ੍ਹਾਂ ਇੱਕ ਹੋਣਾ ਹੈਗਾ, ਇਹ ਜਿਹੜਾ ਗਿਆਨ ਦਾ ਵਿਸ਼ਾ ਹੈ, ਜਾਂ ਕਹਿ ਲਓ ਆਪੇ ਦਾ ਜਿਹੜਾ ਗਿਆਨ ਲੈਣਾ ਹੈਗਾ, ਇਹ ਨਿਰਮਲ ਕਰਮ ਹੈ। ਨਿਰਮਲ ਕਰਮ ਇਸ ਕਰਕੇ ਕਿਉਂਕਿ ਜਿਹੜਾ ਵੀ ਸੰਸਾਰੀ ਕਰਮ ਆਪਾਂ ਕਰਦੇ ਹਨ, ਉਹਦੇ ਨਾਲ ਮੈਲ ਲੱਗਦੀ ਹੈ। ਜਦੋਂ ਆਪਾਂ ਨਿਰਾਕਾਰੀ ਗਿਆਨ ਲੈਂਦੇ ਹਾਂ ਤਾਂ ਉਸ ਦੇ ਨਾਲ ਸਗਾ ਕਿ ਮਨ ਧੋਤਾ ਜਾਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਮਨ ਧੋਵੋ ਸ਼ਬਦ ਲਾਗੋ, ਹਰ ਸੋ ਰਹੋ ਚਿਤ ਲਾਏ। ਤਾਂ ਇਸ ਤਰ੍ਹਾਂ ਜਿਹੜਾ ਚਿੱਤ ਲਾ ਕੇ ਜਦੋਂ ਧਿਆਨ ਨੂੰ ਫੋਕਸ ਕਰਕੇ ਆਪਾਂ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨ ਕੇ ਉਹਨੂੰ ਸਮਝਦੇ ਹਾਂ, ਇਸ ਨੂੰ ਨਿਰਮਲ ਕਰਮ ਕਿਹਾ ਹੈ। ਸਗਲ ਕਿਰਿਆ ਮੈਂ ਉੱਤਮ ਕਿਰਿਆ, ਸਾਧ ਸੰਗ ਦੁਰਮਤ ਮਲ ਹਿਰਿਆ। ਹੁਣ ਇੱਥੇ ਸਤਿਗੁਰੂ ਜੀ ਵਿਖਿਆਨ ਕਰਦੇ ਹਨ ਕਿ ਸਾਰੀਆਂ ਕਿਰਿਆਵਾਂ ਵਿੱਚੋਂ ਜਿਹੜੀ ਉੱਤਮ ਕਿਰਿਆ ਕਿਹੜੀ ਹੈ। ਉੱਤਮ ਕਿਰਿਆ ਇਹ ਹੈ ਕਿ ਆਪਣੇ ਮਨ ਜਿਹੜਾ ਅਸਾਧ ਹੈ, ਉਹਨੂੰ ਸਾਧ ਕੇ ਦੁਰਮਤ ਤੋਂ ਛਡਾ ਕੇ ਗੁਰਮਤ ਵੱਲ ਲਾਉਣਾ। ਗੁਰਮਤ ਵਿੱਚ ਲਾਉਣ ਨਾਲ ਇਸ ਦੀ ਜਿਹੜੀ ਮੈਲ ਹੈਗੀ ਆ, ਜਿਹੜਾ ਹਉਮੈ ਦਾ ਨਸ਼ਾ ਹੈ, ਉਹ ਘੱਟਦਾ ਹੈਗਾ। ਕਿਉਂਕਿ ਗੁਰਬਾਣੀ ਦਾ ਵਾਕ ਹੈ, ਦੁਰਮਤ ਮਦ ਜੋ ਪੀਉ ਤੇ ਬਿਖਲੀ ਪਤ ਕਮਲੀ। ਕਿਉਂਕਿ ਦੁਰਮਤ ਦਾ ਜਿਹੜੀ ਹੈਗੀ ਆ ਸੰਸਾਰੀ ਗਿਆਨ ਹੈਗਾ, ਝੂਠੀਆਂ ਸਾਖੀਆਂ ਹੋਰ ਸਿਮਰ ਸ਼ਾਸਤਰ ਦਾ ਗਿਆਨ ਲੈਂਦੇ ਹਨ, ਉਸ ਦੇ ਨਾਲ ਸਗਾ ਕਿ ਇਸ ਦਾ ਹੰਕਾਰ ਵੱਧਦਾ ਹੀ ਹੈਗਾ, ਘੱਟਦਾ ਨਹੀਂ, ਦੂਰੀ ਵੱਧਦੀ ਹੈ। ਕਿਉਂਕਿ ਆਪਾਂ ਨੂੰ ਜਦੋਂ ਕਰਾਮਾਤਾਂ ਜਾਂ ਸਾਖੀਆਂ ਝੂਠੀਆਂ ਸੁਣ ਕੇ ਆਪਾਂ ਉਹਨਾਂ 'ਤੇ ਵਿਸ਼ਵਾਸ ਕਰ ਲੈਂਦੇ ਹਾਂ, ਤਾਂ ਇਸ ਨਾਲ ਆਪਣੀ ਸੱਚ ਵੱਲੋਂ ਦੂਰੀ ਬਣ ਜਾਂਦੀ ਹੈ। ਭਾਵ ਹੁਕਮ ਦੀ ਬਜਾਏ ਆਪਾਂ ਉਹਨਾਂ ਚੀਜ਼ਾਂ ਨੂੰ ਮੰਨਣ ਲੱਗ ਜਾਂਦੇ ਹਨ। ਇਸ ਦੇ ਨਾਲ ਜਿਹੜੀ ਹੈਗੀ ਆ ਮਨ ਨੂੰ ਮੈਲ ਲੱਗਦੀ ਹੈ, ਨਾ ਕਿ ਮਨ ਸਾਫ਼ ਹੁੰਦਾ ਹੈ। ਸਗਲ ਉਦਮ ਮੈਂ ਉਦਮ ਭਲਾ, ਹਰ ਕਾ ਨਾਮ ਜਪੋ ਜੀਏ ਸਦਾ। ਹੁਣ ਜਿਹੜਾ ਉਦਮ ਹੈਗਾ, ਸਭ ਤੋਂ ਭਲਾ ਉਦਮ ਕੀ ਹੈਗਾ, ਇਹਦੇ ਵਿੱਚ ਵੀ ਇਹੀ ਕਿਹਾ ਕਿ ਜਿਹੜਾ ਸੱਚ ਦਾ ਗਿਆਨ ਨੂੰ ਸਮਝਣਾ, ਹਮੇਸ਼ਾ ਸਮਝਦੇ ਰਹਿਣਾ, ਸ਼ਬਦ ਵਿਚਾਰ ਕਰਦੇ ਰਹਿਣਾ, ਇਹ ਸਭ ਤੋਂ ਉਦਮ ਭਲਾ ਉਦਮ ਹੈ, ਇਹ ਕਰਨਾ ਚਾਹੀਦਾ ਹੈ। ਸਗਲ ਬਾਣੀ ਮੈਂ ਅੰਮ੍ਰਿਤ ਬਾਣੀ, ਹਰ ਕੋ ਜਸ ਸੁਨ ਰਸਨ ਵਖਾਣੀ। ਸ੍ਰੇਸ਼ਟ ਬਾਣੀਆਂ ਵਿੱਚੋਂ ਜਿਹੜੀ ਅੰਮ੍ਰਿਤ ਬਾਣੀ ਭਾਵ ਗੁਰਬਾਣੀ ਦਾ ਉਪਦੇਸ਼ ਹੈਗਾ, ਇਸ ਨੂੰ ਸਮਝਣਾ, ਇਸ ਦੇ ਜਸ ਨੂੰ ਗਾਉਣਾ। ਹਰ ਕੋ ਜਸ ਸੁਣ ਰਸਨ ਵਖਾਣੀ। ਪਹਿਲਾਂ ਤਾਂ ਹਰ ਦਾ ਜਸ ਸੁਣਨਾ ਹੈ, ਸੁਣਨ ਤੋਂ ਬਾਅਦ ਫਿਰ ਆਪਣੀ ਰਸਨਾ ਭਾਵ ਆਪਣੀ ਅਕਲ ਦੁਆਰਾ, ਬੁੱਧੀ ਦੁਆਰਾ ਜਿਵੇਂ ਜਿਵੇਂ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਚੱਲ ਕੇ, ਸੁਣਿਆ ਮੰਨਿਆ ਮਨ ਕੀਤਾ ਭਾਵ ਕਰਕੇ, ਫਿਰ ਇਸ ਨੂੰ ਜਿਵੇਂ ਜਿਵੇਂ ਸਮਝ ਆਏਗੀ ਉਹਨੂੰ ਵਿਖਾਣ ਕਰਨਾ ਹੈ। ਹਰ ਕੋ ਜਸ ਸੁਣ ਰਸਨ ਵਖਾਣੀ, ਇਸ ਤਰ੍ਹਾਂ ਉਸ ਦਾ ਵਿਖਿਆਨ ਕਰਨਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਆਮਦਨ ਕੀਰਤਨ ਕੇਵਲ ਵਖਾਣ। ਹੁਣ ਜਿਹੜਾ ਦਿਨ ਰਾਤ ਕੀਰਤਨ ਕਰਨਾ, ਉਸ ਨੂੰ ਕਿਸ ਨੂੰ ਕਹਿੰਦੇ ਹਨ ਕਿ ਜਿਹੜਾ ਗੁਰਬਾਣੀ ਦਾ ਵਿਖਿਆਨ ਕਰਨਾ ਹੈ, ਉਸ ਨੂੰ ਆਮਦਨ ਕੀਰਤਨ ਕਹਿੰਦੇ ਹਨ ਕਰਨ ਨੂੰ। ਸਗਲ ਥਾਨ ਤੇ ਉਹ ਉੱਤਮ ਥਾਨ, ਨਾਨਕ ਜੇ ਘਟ ਵਸੇ ਹਰ ਨਾਮ। ਕਹਿੰਦੇ ਸਾਰੇ ਥਾਨਾਂ ਵਿੱਚੋਂ ਉੱਤਮ ਥਾਨ ਹੈਗਾ, ਕਹਿੰਦੇ ਜੇ ਘਟ, ਜਿਸ ਦੇ ਘਟ ਵਿੱਚ ਹਰੀ ਦਾ ਨਾਮ ਭਾਵ ਸੱਚ ਦਾ ਗਿਆਨ, ਆਤਮਾ ਦਾ ਗਿਆਨ ਜਾਂ ਗੁਰਬਾਣੀ ਦਾ ਉਪਦੇਸ਼ ਵਸ ਜਾਂਦਾ ਹੈ। ਜਦੋਂ ਇਹ ਗੁਰਬਾਣੀ ਦਾ ਉਪਦੇਸ਼ ਵਸ ਜਾਂਦਾ ਹੈ ਤਾਂ ਫਿਰ ਅੰਦਰੋਂ ਗਿਆਨ ਪੈਦਾ ਹੁੰਦਾ ਹੈ, ਉਸ ਨੂੰ ਨਾਮ ਕਹਿੰਦੇ ਹਨ। ਹੁਣ ਆਪਾਂ ਤਾਂ ਸੰਸਾਰ ਵਿੱਚ ਦੇਖਿਆ ਹੈਗਾ ਕਿ ਬਾਹਰ ਅਨੇਕਾਂ ਹੀ ਜਗ੍ਹਾ ਨੂੰ ਇਹਨਾਂ ਨੇ ਉੱਤਮ ਗਿਣਦੇ ਹਨ ਕਿ ਪਵਿੱਤਰ ਜਗ੍ਹਾ ਹੈ। ਹੁਣ ਗੁਰਬਾਣੀ ਤਾਂ ਇਸ ਨੂੰ ਮੰਨਦੀ ਨਹੀਂ ਹੈ। ਉਹ ਥਾਂ ਉੱਤਮ ਹੈ ਜਿਸ ਦੇ ਘਟ ਵਿੱਚ ਨਾਮ ਹੈ। ਫਿਰ ਇਸ ਦਾ ਮਤਲਬ ਹੈ ਕਿ ਜੋ ਕੁਛ ਅੱਜ ਕੱਲ੍ਹ ਚੱਲਦਾ ਹੈ ਉਹ ਗੁਰਬਾਣੀ ਦੇ ਉਲਟ ਹੈ, ਕਿਉਂਕਿ
ਗੁਰਬਾਣੀ ਹੁਣ ਜੇ ਆਪਾਂ ਕਹੀਏ ਕਿ ਜਦੋਂ ਵੀ ਕਿਤੇ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦੇ ਹਾਂ ਤਾਂ ਉਹ ਥਾਨ ਉੱਤਮ ਹੋ ਗਿਆ, ਤੇ ਫਿਰ ਉਸ ਘਰ ਵਿੱਚ ਜਿਸ ਅਖੰਡ ਕੀਰਤਨ ਦਾ ਸਧਾਰਨ ਪਾਠ ਕਰਾਉਂਦੇ ਹਨ, ਫਿਰ ਉਸ ਸਥਾਨ ਨੂੰ ਫਿਰ ਤਾਂ ਬਾਅਦ ਵਿੱਚ ਆਪਾਂ ਵਰਤ ਨਹੀਂ ਸਕਦੇ, ਕਿਉਂਕਿ ਉਹ ਤਾਂ ਉੱਤਮ ਹੋ ਗਿਆ ਹੁਣ, ਪਰ ਆਪਾਂ ਤਾਂ ਉੱਥੇ ਸਾਰਾ ਕੁਝ ਕਰਦੇ ਹਾਂ। ਇਸ ਦਾ ਮਤਲਬ ਹੈ ਕਿ ਸਿਰਫ ਉੱਤਮ ਥਾਨ ਉਹ ਹੁੰਦਾ ਜਿਸ ਦੇ ਹਿਰਦੇ ਵਿੱਚ ਨਾਮ ਜਾਂ ਗੁਰਬਾਣੀ ਦਾ ਉਪਦੇਸ਼ ਵਸ ਜਾਂਦਾ ਹੈ। ਇਹ ਸਭ ਝੂਠੀਆਂ ਹੀ ਇਹਨਾਂ ਨੇ ਜਗ੍ਹਾਵਾਂ ਨੂੰ ਐਵੇਂ ਪਵਿੱਤਰ ਮੰਨਦੇ ਹਨ, ਪਰ ਗੁਰਬਾਣੀ ਇਸ ਨੂੰ ਨਹੀਂ ਮੰਨਦੀ। ਇੱਥੇ ਸਪਸ਼ਟ ਸਤਿਗੁਰੂ ਜੀ ਫਰਮਾ ਰਹੇ ਹਨ। ਸੋ ਸਾਨੂੰ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਸਾਨੂੰ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ ਉਸ ਨੂੰ ਸੁਣ ਕੇ ਮੰਨ ਕੇ ਆਪਣੇ ਹਿਰਦੇ ਵਿੱਚ ਵਸਾਉਣਾ ਚਾਹੀਦਾ ਹੈ, ਤਾਂ ਕਿ ਸਾਨੂੰ ਜਿਹੜਾ ਹੈਗਾ ਸੰਸਾਰ ਵਿੱਚ ਜਿਹੜੀ ਦੁਰਮਤ ਹੈ, ਅਗਿਆਨਤਾ ਹੈ, ਉਸ ਤੋਂ ਸਾਡਾ ਪਿੱਛਾ ਛੁੱਟ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।